ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਾਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਅਦਬੀ ਦੇ ਰੋਸ ਅੰਦਰ ਜੁੜ ਬੈਠੇ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਦੇ ਪੈਗੰਬਰ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁੰਦਾ ਅਤ ਤੇ ਖੁਦਾ ਦਾ ਕਹਿੰਦੇ ਬੁਰਾ ਵੈਰ, ਜਦੋਂ ਜ਼ਿੰਦਗੀ ਵਿਟਾ ਦੇ ਬੰਦੇ ਉੱਤੇ ਆ ਕੇ ਕੈਰ, ਉਦੋਂ ਬਣ ਜਾਂਦਾ ਜਗ ਵੈਰੀ ਮਿੱਤਰੋ, ਜ਼ਖਮ ਡੂੰਘੇ ਲਾ ਦਿੰਦਾ ਏ। ਅੱਤਵਾਦੀ ਕੋਈ ਮਾਂ ਨਹੀਂ ਓ ਜੰਮਦੀ, ਸਮਾਂ ਹੀ ਬਣਾ ਦਿੰਦਾ ਏ। ਅੱਤਵਾਦੀ ਕੋਈ ਮਾਂ ਨਹੀਂ ਓ ਜੰਮਦੀ, ਸਮਾਂ ਹੀ ਬਣਾ ਦਿੰਦਾ ਏ। ਬਾਬੇ ਪਿੰਡਰਾਂ ਵਾਲੇ ਨੂੰ ਅੱਤਵਾਦੀ ਸਰਕਾਰ ਕਹਿੰਦੀ, ਬਾਬੇ ਪਿੰਡਰਾਂ ਵਾਲੇ ਨੂੰ ਬਾਗੀ ਸਰਕਾਰ ਕਹਿੰਦੀ, ਚੇਤੇ ਕਰਕੇ 84 ਚੀਸ ਕਾਲਜੇ ਚ ਪੈਂਦੀ, ਚੇਤੇ ਕਰਕੇ 84 ਚੀਸ ਕਾਲਜੇ ਚ ਪੈਂਦੀ, ਜਦੋਂ ਖਾਂਦਾ ਏ ਉਬਾਲੇ ਖੂਨ ਮਿੱਤਰੋ, ਫੱਕੀਆਂ ਉਡਾ ਦਿੰਦਾ ਏ। ਅੱਤਵਾਦੀ ਕੋਈ ਮਾਂ ਨਹੀਂ ਓ ਜੰਮਦੀ, ਸਮਾਂ ਹੀ ਬਣਾ ਦਿੰਦਾ ਏ। ਅੱਤਵਾਦੀ ਕੋਈ ਮਾਂ ਨਹੀਂ ਓ ਜੰਮਦੀ, ਸਮਾਂ ਹੀ ਬਣਾ ਦਿੰਦਾ ਏ। ਸਿੱਖਾਂ ਦੇ ਦੁਸ਼ਮਣੋਂ ਵਾਦ ਲੋ ਇੱਕ ਦਿਨ ਲੇਖ ਦੇਣੇ ਪੈਣਗੇ, ਸਿੱਖਾਂ ਦੇ ਦੁਸ਼ਮਣੋਂ ਵਾਦ ਲੋ ਇੱਕ ਦਿਨ ਲੇਖ ਦੇਣੇ ਪੈਣਗੇ, ਜਿਹੜੇ ਮਾਰੇ ਨੇ ਬੇਦੋਸ਼ੇ ਪੁੱਤ ਮਾਮਾ ਦੇ, ਇੱਕ ਦਿਨ ਹਿੱਕੀ ਉੱਤੇ ਬਹਿਣਗੇ। ਸਿੱਖਾਂ ਦੇ ਦੁਸ਼ਮਣੋਂ ਵਾਦ ਲੋ ਇੱਕ ਦਿਨ ਲੇਖ ਦੇਣੇ ਪੈਣਗੇ, ਸਿੱਖਾਂ ਦੇ ਦੁਸ਼ਮਣੋਂ ਵਾਦ ਲੋ ਇੱਕ ਦਿਨ ਲੇਖੇ ਦੇਣੇ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਰੂਪ ਪਿਆਰੇ ਖਾਲਸਾ ਜੀ, ਜੋ ਕਿ ਆਪਣੇ ਅਕਾਲ ਤਖਤ ਦੇ ਜਥੇਦਾਰ ਸਿੰਘ ਸਾਹਿਬ ਭਾਈ ਧਿਆਨ ਸਿੰਘ ਜੀ ਮੰਡ ਤੇ ਨਾਲ ਸਮੁੱਚਾ ਪੰਥ ਉਹਨਾਂ ਦੇ ਨਾਲ ਇਸ ਬਰਗਾੜੀ ਮੋਰਚੇ ਦੇ ਵਿੱਚ ਆਪਣੀ ਸ਼ਮੂਲੀਅਤ ਕਰ ਰਹੇ ਹੈ, ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਾਜਿਆ ਹੋਇਆ ਖਾਲਸਾ ਪੰਥ ਜਿਹਦੇ ਵਿੱਚ ਸਿਰਫ ਅਮਰਧਾਰੀ ਹੀ ਨਹੀਂ, ਜਿਹਨੂੰ ਦੇਖ ਕੇ ਮਨ ਦੇ ਵਿੱਚ ਚਾਅ ਉੱਠਦਾ ਕਿ ਉਹ ਮਹਾਨ ਹਸਤੀਆਂ ਜਿਹੜੀਆਂ ਅਮਰਧਾਰੀ ਵੀ ਨਹੀਂ, ਸਾਰੇ ਇਸ ਧਰਨੇ ਦੇ ਵਿੱਚ ਪਹੁੰਚ ਰਹੇ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਬੇਅਦਬੀ ਹੋਈ ਉਹ ਸ਼ਬਦ ਰੂਪੀ ਨੇ, ਅਕਾਲ ਪੁਰਖ ਵਾਹਿਗੁਰੂ ਦਾ ਰੂਪ ਨੇ ਜਿਨ੍ਹਾਂ ਨੂੰ ਹਰ ਇੱਕ ਕੌਮ ਦੇ ਮਜ਼ਹਬ ਦੇ ਸਾਰੇ ਧਰਮਾਂ ਦੇ ਲੋਕ ਮੰਨਦੇ ਨੇ, ਜੋ ਕਿ ਬਾਬਾ ਪ੍ਰਦੀਪ ਸਿੰਘ ਜੀ ਚਾਂਦਪੁਰਾ, ਧਿਆਨ ਸਿੰਘ ਜੀ ਮੰਡ ਤੇ ਹੋਰ ਪਤਵੰਤੇ ਸੱਜਣ ਜਿੰਨੇ ਵੀ ਆਏ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਸੋ ਇੱਕ ਮਨ ਦੇ ਵਿੱਚ ਬਿਲਬਲਾ ਜੋ ਆਪ ਜੀ ਦੇ ਨਾਲ ਸਾਂਝਾ ਕਰਨ ਲੱਗੇ, ਸਿਰਫ 2 ਮਿੰਟ ਦੇ ਲਈ 5 ਮਿੰਟ ਦਾ ਸਮਾਂ ਦਿੱਤਾ ਤੇ 1 ਮਿੰਟ ਰੁਕ ਜਾਓ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਪ੍ਰੀਤ ਸਿੰਘ ਜੀ ਤੇ ਚੰਦ ਸਿੰਘ ਜੀ, ਬਾਬਾ ਚੰਦ ਸਿੰਘ ਜੀ ਬਹਿਬਲ ਕਲਾਂ ਤੋਂ
ਇਹ ਜਥਾ ਲੈ ਕੇ ਆਏ ਨੇ, ਲਗਾਤਾਰ ਰੋਜ਼ ਹੀ ਆਉਂਦੇ ਆ। ਇਹ ਬਹੁਤ ਵੱਡਾ ਜਥਾ ਲੈ ਕੇ ਆਇਆ ਬਹਿਬਲ ਕਲਾਂ ਵਿਖੇ, ਜਿਹੜਾ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਸੀ। ਇੱਥੇ ਹੀ ਸਾਡੇ ਦੋ ਸਿੰਘ ਕਿਸ਼ਨ ਭਗਵਾਨ ਸਿੰਘ ਨਿਆਮੀ ਵਾਲਾ ਤੇ ਗੁਰਜੀਤ ਸਿੰਘ ਜੀ ਸਰਾਵਾਂ, ਉਹ ਸ਼ਹੀਦ ਹੋਏ ਨੇ ਸਿਰਫ ਵਾਹਿਗੁਰੂ ਦਾ ਜਾਪ ਕਰਦਿਆਂ। ਇਹ ਨਗਰ ਰੋਜ਼ ਇਸ ਨਗਰ ਤੇ ਮਹਾਰਾਜ ਜੀ ਬਹੁਤ ਵੱਡੀ ਕਿਰਪਾ ਸਾਡੇ ਵਿਚਕਾਰ। ਸਰਜੀਤ ਸਿੰਘ ਜੀ ਰਾਈਆਂ ਵਾਲਾ ਸਾਹਿਬ ਜੋ ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਆ, ਉਹ ਵੀ ਪਹੁੰਚੇ ਆ। ਸਰਦਾਰ ਇਕਬਾਲ ਸਿੰਘ ਜੀ ਬਰੀ ਵਾਲਾ ਸਾਹਿਬ ਇਹ ਵੀ ਪਹੁੰਚੇ ਆ। ਸਰਦਾਰ ਪ੍ਰਗਟ ਸਿੰਘ ਜੀ ਮਖੂ ਸਾਹਿਬ ਪਹੁੰਚੇ ਆ। ਸਰਦਾਰ ਲਖਵੀਰ ਸਿੰਘ ਜੀ ਲੋਕੇ ਸਰਕਲ ਜੀਰਾ ਦੇ ਪ੍ਰਧਾਨ, ਇਹ ਵੀ ਆਪਣੇ ਸਕਤਾ ਸਮੇਤ ਪਹੁੰਚੇ ਆ। ਸੋ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੇ ਖਾਲਸਾ ਜੀ, ਜੋ ਕਿ ਆਪ ਜੀ ਦੇ ਨਾਲ ਆਪਣੇ ਮਨ ਦੇ ਜਿਹੜੇ ਬਲਬਲੇ ਨੇ, ਕਿਉਂਕਿ ਅਸੀਂ ਆਪਣੀ ਕੌਮ ਦੇ ਨਾਲ ਸਾਂਝੇ ਕਰ ਸਕਦੇ ਹਾਂ ਕਿ ਉਹ ਸਾਡੇ ਕੌਮ ਦੇ ਜਿਹੜੇ ਪਤਵੰਤੇ ਸੱਜਣ ਇੱਥੇ ਹਾਜ਼ਰ ਨੇ, ਜਥੇਦਾਰ ਹਾਜ਼ਰ ਨੇ, ਤੇ ਸਾਰੇ ਹੀ ਸਾਡੇ ਟੀਵੀ ਚੈਨਲ ਅਕਾਲ ਚੈਨਲ ਤੇ ਕੌਮੀ ਚੈਨਲ ਆਲ ਵਰਲਡ ਦੇ ਵਿੱਚ ਸਾਡੀ ਭੇਜ ਰਹੇ ਨੇ, ਤੇ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਆਪ ਦੇ ਨਾਲ ਆਪਣੇ ਮਨ ਦੇ ਬਲਬਲੇ ਸਾਂਝੇ ਕਰਨ ਦੀ। ਇਹ ਪੰਥ ਨੇ ਮੰਨਣੇ ਨੇ, ਲੇਕਿਨ ਜਿਹੜੇ ਹਰ ਗੁਰਸਿੱਖ ਦੇ ਅੰਦਰ ਕੋਈ ਨਾ ਕੋਈ ਬਲਬਲਾ ਹੁੰਦਾ ਤਾਂ ਉਹ ਪੰਥ ਦੇ ਮੂਹਰੇ ਰੱਖਿਆ ਜਾਂਦਾ। ਸੋ ਪਿਆਰੇ ਖਾਲਸਾ ਜੀ, ਮਨ ਦਾ ਜਿਹੜਾ ਅਰਦਾਸ ਦਾ ਤੁਹਾਡਾ ਬਲਬਲਾ ਹੈ ਜੋ ਕਿ ਸਾਡੇ ਬਾਜਾਂ ਵਾਲੇ ਪਾਤਸ਼ਾਹ ਨੇ ਪੰਥ ਸਾਜਿਆ, ਪਰ ਇੱਕ ਢਾਂਚਾ ਨਹੀਂ ਬਣਿਆ। ਇਹ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਮੈਂ ਖੁੱਲਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਆਪ ਜੀ ਦੇ ਸਾਰਿਆਂ ਦੇ ਤੱਕ ਪਹੁੰਚ ਜਾਵੇ ਆਲ ਵਰਲਡ ਦੇ ਵਿੱਚ ਕਿ ਜਿਹੜਾ ਸਾਡਾ ਜਥੇਬੰਦਕ ਢਾਂਚਾ ਹੈ ਮਨ ਦੇ ਵਿੱਚ ਹੈ ਉਹ ਕਿਵੇਂ ਬਣੇ। ਅਸੀਂ ਪਿੰਡਾਂ ਦੇ ਵਿੱਚੋਂ ਚੱਲੀਏ, ਹਰ ਇੱਕ ਪਿੰਡ ਦੇ ਵਿੱਚ ਅੰਮ੍ਰਿਤਧਾਰੀ 50 ਨੇ, ਉਹਨਾਂ ਨੂੰ ਇਕੱਤਰ ਕੀਤਾ ਜਾਵੇ, ਉਹਨਾਂ ਦੀ ਕਮੇਟੀ ਬਣਾਈ ਜਾਵੇ, ਤੇ ਫਿਰ ਜਿੰਨੇ ਆਪਣੇ ਜ਼ਿਲ੍ਹੇ ਨੇ, ਇੱਕ ਜ਼ਿਲ੍ਹੇ ਦੇ ਵਿੱਚ 25-25 ਬਲਾਕ ਪੈਂਦੇ ਨੇ, ਉਹ ਬਲਾਕਾਂ ਦੇ ਵਿੱਚ 20-20 ਪਿੰਡ ਆਉਂਦੇ ਨੇ, 20 ਬਲਾਕ, ਇੱਕ ਬਲਾਕ ਦੇ ਵਿੱਚ 20 ਪਿੰਡਾਂ ਦੀ ਜੇ ਕਮੇਟੀ ਸਾਡੀ 11-11-15-15 ਦੀ ਅਸੀਂ ਬਣਾਉਂਦੇ ਹਾਂ ਤਾਂ ਉਹਦੇ ਵਿੱਚੋਂ ਪ੍ਰਧਾਨ ਚੁਣ ਕੇ ਬਲਾਕ ਦਾ ਬਣਾਇਆ ਜਾਵੇ, ਬਲਾਕ ਤੋਂ ਬਾਅਦ ਫਿਰ ਜ਼ਿਲ੍ਹੇ ਦਾ ਬਣਾਇਆ ਜਾਵੇ, ਜ਼ਿਲ੍ਹਿਆਂ ਤੋਂ ਬਾਅਦ ਫਿਰ ਸਾਰੇ ਜ਼ਿਲ੍ਹੇ ਦਾ ਇਕੱਠਾ ਕਰਕੇ ਇੱਕ ਬਣਾਇਆ ਜਾਵੇ। ਇਹਦੇ ਵਿੱਚ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਅਕਾਲ ਤਖ਼ਤ ਨੂੰ ਸਮਰਪਿਤ ਹੋਈਏ। ਸਾਡੇ ਵਿੱਚ ਇਹ ਨਾ ਹੋਵੇ ਕਿ ਅਸੀਂ ਇਸ ਦੇ ਸੰਸਥਾ ਦੇ ਨਾਲ ਜੁੜੇ ਹੋਏ ਹਾਂ ਜਾਂ ਅਸੀਂ ਇਸ ਰਾਜਨੀਤੀ ਪਾਰਟੀ ਦੇ ਨਾਲ ਹਾਂ। ਕਿਸੇ ਰਾਜਨੀਤੀ ਪਾਰਟੀ ਦੀ ਵਿਰੋਧਤਾ ਨਹੀਂ, ਇਹ ਹੈ ਬਾਜਾਂ ਵਾਲੇ ਪਾਤਸ਼ਾਹ ਦਾ ਬਣਾਇਆ ਹੋਇਆ ਪੰਥ, ਜਿਹੜਾ ਜਥੇਬੰਦਕ ਢਾਂਚਾ ਅੱਜ ਤੱਕ ਨਹੀਂ ਬਣਿਆ, ਜੋ ਬੰਦਾ ਸਿੰਘ ਬਹਾਦਰ ਨੇ ਬਣਾ ਕੇ ਤੁਹਾਡੇ ਸਾਹਮਣੇ ਫਤਿਹ ਸਰਹੰਦ ਕਰ ਦਿੱਤੀ। ਪਿਆਰੇ ਖਾਲਸਾ ਜੀ, ਸਾਡੇ ਸਿੰਘਾਂ ਨੇ ਸ਼ਹੀਦੀਆਂ ਇੱਥੇ ਤੱਕ ਦੇ ਦਿੱਤੀਆਂ, ਅਸੀਂ ਉੱਥੇ ਹੀ ਆਪੋ ਆਪਣੇ ਛੱਜ ਵਿੱਚ ਅੜੇ ਹੋਏ ਨੇ। ਅਜੇ ਇਹ ਸਾਡੇ ਗੁਰਾਂ ਦੀ ਵਿਅਦ ਵੀ ਹੋਈ ਤੁਹਾਡੇ ਸਾਹਮਣੇ, ਦੇਖੋ ਅੱਜ 45 ਦਿਨ ਹੋ ਗਏ ਇੱਥੇ ਮੋਰਚਾ ਲੱਗਿਆ। ਇਹ ਕਿਸੇ ਦੇ ਲਈ ਨਹੀਂ, ਕੋਈ ਰਾਜਨੀਤਿਕ ਮੋਰਚਾ ਨਹੀਂ, ਭਾਈ ਧਿਆਨ ਸਿੰਘ ਮੰਡ ਦੀ ਸੋਚ, ਨਹੀਂ ਤਾਂ ਪਿਆਰੇ ਖਾਲਸਾ ਜੀ ਕਿਤੇ ਸੜਕ ਤੇ ਰੋਕ ਕੇ ਬੈਠ ਜਾਂਦੇ ਤਾਂ ਕੀ ਹੁੰਦਾ ਸੀ, ਸਾਰੀ ਕੌਮ ਜੇਲ੍ਹਾਂ ਦੇ ਵਿੱਚ ਹੁੰਦੀ, ਸਾਡੇ ਲਾਠਾਂ ਡੰਗੀਆਂ ਪੈਣੀਆਂ ਸਨ। ਪਰ ਨਹੀਂ, ਉਹਨਾਂ ਦੀ ਠੰਡੀ ਸੋਚ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇੱਕੋ ਇੱਕ ਜਿਹੜਾ ਸਾਨੂੰ ਦਿੱਤਾ ਜਥੇਦਾਰ, ਜਿਹਨਾਂ ਦੀ ਸੋਚ ਦੇ ਸਦਕਾ ਅਸੀਂ ਇਕੱਤਰ ਹੋਏ ਹਾਂ, ਜਿੱਥੇ ਹਰ ਇੱਕ ਹੀ ਸੰਸਥਾ ਦਾ, ਹਰ ਇੱਕ ਹੀ ਸੰਪਰਦਾ ਦਾ ਇੱਥੇ ਆ ਰਹੇ ਆ। ਜਿਹੜੇ ਅਜੇ ਤੱਕ ਨਹੀਂ ਆਏ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਜੇ ਤੁਹਾਡੇ ਅੰਦਰ ਥੋੜਾ ਵੀ ਜਜ਼ਬਾ ਹੈ ਬਾਜਾਂ ਵਾਲੇ ਪਾਤਸ਼ਾਹ ਦਾ, ਜੇ ਤੁਸੀਂ ਮਾਤਾ ਸਾਹਿਬ ਕੌਰ ਦੇ ਪੁੱਤਰ ਹੋ, ਬਾਜਾਂ ਵਾਲੇ ਦੇ ਪੁੱਤਰ ਹੋ, ਉਹ ਤੁਹਾਡੇ ਪਿਤਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗਲੀਆਂ ਦੇ ਵਿੱਚ ਰੋਲਿਆ ਗਿਆ, ਸਾਡੇ ਗੁਰੂ ਨੂੰ ਗੁਰੂਆਂ ਗਲੀਆਂ ਦੇ ਵਿੱਚ ਰੋਲਿਆ ਗਿਆ, ਤੇ ਸਾਡੇ ਬਹਿਬਲ ਕਾਂਡ ਦੇ ਵਿੱਚ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਸ ਕੁੱਤੀ ਬਾਦਲ ਸਰਕਾਰ ਨੇ ਸਾਨੂੰ ਹੀ ਗ੍ਰਿਫਤਾਰ ਕਰਕੇ ਸਾਡੇ ਤੇ ਪਰਚੇ ਦਰਜ ਕੀਤੇ।
ਉਹ ਝੂਠਾ ਸਾਧ ਤੁਹਾਡੇ ਸਾਹਮਣੇ ਸਾਡੀ ਕੌਮ ਨੇ ਸੀਸ ਝੁਕਾ ਕੇ ਉਹਦੇ ਡੇਰੇ ਬੰਦ ਕਰਵਾਉਣ ਦੀ ਗੱਲ ਕੀਤੀ, ਪਰ ਇਸ ਬਾਦਲ ਨੇ ਉਹਦੇ ਨਾਲ ਸਮਝੌਤੇ ਕੀਤੇ, ਉਹਨੂੰ ਮਾਫੀਆਂ ਦਿੱਤੀਆਂ ਤੇ ਸਾਡੇ ਸਿੰਘਾਂ ਤੇ ਪਰਚੇ ਦਰਜ ਹੋਏ। ਉਹ ਤੁਹਾਡੀ ਬਣਾਈ ਹੋਈ ਸ਼੍ਰੋਮਣੀ ਕਮੇਟੀ ਨੇ ਕਿਸੇ ਵੀ ਇੱਕ ਗੁਰਸਿੱਖ ਦਾ ਕੇਸ ਵੀ ਝਗੜਿਆ, ਸਾਡੇ ਤੇ ਵੀ ਪਰਚੇ ਦਰਜ ਹੋਏ। ਅਸੀਂ ਚੁੱਲੜ ਕਲਾਂ ਦੇ ਵਿੱਚ ਗੁਰੂ ਦੀ ਕਿਰਪਾ ਦੇ ਸਦਕਾ ਬਾਬਾ ਪ੍ਰਦੀਪ ਸਿੰਘ ਜੀ ਚਾਂਦਪੁਰਾ ਜੀ ਬੈਠੇ ਨੇ। 2008 ਦੇ ਵਿੱਚ ਮੋਰਚਾ ਲੱਗਿਆ ਚਾਂਦਪੁਰੇ, ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਗਏ, ਸੰਗਤਾਂ ਨੂੰ ਉਤਸ਼ਾਹਿਤ ਕੀਤਾ, ਗੁਰੂ ਸ਼ਬਦ ਦੇ ਨਾਲ ਜੋੜਿਆ, ਅੰਦਰ ਉਹਨਾਂ ਦੇ ਜਜ਼ਬਾ ਭਰਿਆ ਪਿਆਰੇ ਖਾਲਸਾ ਜੀ, ਤੇ ਉਹ ਸਾਰਾ ਕੁਝ ਉਹਨਾਂ ਦੇ ਵਜੂਦ ਅਸੀਂ ਉਹ ਚੁਕਾਇਆ ਡੇਰਾ। ਸਾਰੇ ਇੰਡੀਆ ਦੇ ਵਿੱਚੋਂ ਕਿਸੇ ਤੋਂ ਡੇਰਾ ਨਹੀਂ ਚੱਕਿਆ ਗਿਆ, ਸਾਡੀ ਸੰਗਤ ਦੇ ਵੱਲੋਂ ਉਠਾਇਆ ਗਿਆ। ਅੱਜ ਤੱਕ ਉਹ ਵੇਚ ਕੇ ਭੱਜ ਗਏ ਉੱਥੋਂ। ਤੇ ਮੈਂ ਇਹ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਮੈਸੇਜ ਇਹ ਦੇਣਾ ਚਾਹੁੰਦਾ ਕਿ ਤੁਸੀਂ ਜਥੇਬੰਦਕ ਢਾਂਚਾ ਬਣਾਓ, ਕਿਉਂਕਿ ਪਿੰਡਾਂ ਤੋਂ ਅਸੀਂ ਚੱਲਣਾ, ਸ਼੍ਰੋਮਣੀ ਕਮੇਟੀ ਤੇ ਕਾਬਜ ਹੋਣਾ। ਜੇ ਤੁਸੀਂ ਰਾਜਨੀਤਿਕ ਤੌਰ ਤੇ ਲੜੇ ਰਹੇ, ਇਹ ਕਾਂਗਰਸੀ ਨੇ, ਇਹ ਮਾਨ ਦੇ ਨੇ, ਇਹ ਬਾਦਲ ਦੇ ਨੇ, ਤਾਂ ਤੁਸੀਂ ਕਦੇ ਵੀ ਸ਼੍ਰੋਮਣੀ ਕਮੇਟੀ ਤੇ ਅਕਾਬਜ ਨਹੀਂ ਹੋ ਸਕਦੇ। ਤੁਸੀਂ ਇਹਨੂੰ ਉਤਾਰੋ ਆਪਣੇ ਅੰਦਰ, ਇੱਕ ਖੌਫ ਪੈਦਾ ਕਰੋ ਇਸ ਰਾਜਨੀਤਿਕ ਪਾਰਟੀ ਨੂੰ ਛੱਡ ਕੇ। ਆਏ ਮਨਾ, ਤੂੰ ਬਾਜਾਂ ਵਾਲੇ ਪਾਤਸ਼ਾਹ ਦਾ ਪੁੱਤਰ ਹੈ, ਤੂੰ ਮਾਤਾ ਸਾਹਿਬ ਕੌਰ ਦਾ ਪੁੱਤਰ ਹੈ, ਤੂੰ ਗੋਬਿੰਦ ਸਿੰਘ ਜੀ ਦਾ ਚੇਲਾ, ਉਸ ਦਾ ਜਿਹਨੇ ਸਾਰਾ ਆਪਣਾ ਸਰਬੰਸ ਆਪਣੇ ਲਈ ਸਾਡੇ ਲਈ ਵਾਰ ਦਿੱਤਾ, ਸਾਰੀਆਂ ਸ਼ਹਾਦਤਾਂ ਹੋਈਆਂ। ਸੋ ਆਪ ਮੈਸੇਜ ਜ਼ਰੂਰ ਨੋਟ ਕਰੋਗੇ, ਪਿੰਡਾਂ ਦੇ ਵਿੱਚੋਂ ਕਾਫਲੇ ਉਠਾਓ, ਹਰ ਇੱਕ ਪਿੰਡਾਂ ਦੇ ਵਿੱਚ 50-50 ਅੰਮ੍ਰਿਤਧਾਰੀ ਨੇ, ਉਹਨਾਂ ਦੀਆਂ ਕਮੇਟੀਆਂ ਬਣਾਓ, ਫਿਰ ਬਲਾਕ ਮੰਡਰੀਆਂ ਬਣਾਓ, ਬਲਾਕ ਤੋਂ ਬਾਅਦ ਜ਼ਿਲ੍ਹੇ ਦੀਆਂ ਬਣਾਓ, ਜ਼ਿਲ੍ਹੇ ਦੀਆਂ ਬਣਾ ਕੇ ਫਿਰ ਅੱਗੇ ਆਪਾਂ ਉਹਨੂੰ ਬਣਾਈਏ। ਤੇ ਅੱਗੇ ਆਉਣ ਵਾਲੀਆਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇ, ਅਸੀਂ ਕਾਬਜ ਹੋਈਏ ਸ਼੍ਰੋਮਣੀ ਕਮੇਟੀ ਤੇ। ਜਦੋਂ ਤੱਕ ਤੁਸੀਂ ਸ਼੍ਰੋਮਣੀ ਕਮੇਟੀ ਤੇ ਕਾਬਜ ਨਹੀਂ ਹੁੰਦੇ, ਇਹ ਬਾਦਲ ਥੱਲੇ ਰਹਿਣਗੇ, ਤੁਹਾਨੂੰ ਗੁਰੂ ਤੇ ਗੋਲਕਾਂ ਤੇ ਇਹਨਾਂ ਦੇ ਕਬਜ਼ੇ ਹੋਣਗੇ। ਇਹ ਗੁਰੂ ਦੀ ਗੋਲਕ ਇਸੇ ਤਰ੍ਹਾਂ ਲੁੱਟੀ ਜਾਣਗੇ, ਜਿਹੜੀ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਸੀ, ਗੁਰੂ ਦੀ ਗੋਲਕ ਸੀ, ਉਹ ਇਹਨਾਂ ਦੇ ਪੇਟਾਂ ਦੇ ਵਿੱਚ ਜਾ ਰਹੀ ਹੈ। ਜੇ ਇਸ ਨੂੰ ਬਚਾਉਣਾ ਪਿਆਰੇ ਖਾਲਸਾ ਜੀ, ਤੁਸੀਂ ਬਚਾਓਗੇ। ਭਾਈ ਧਿਆਨ ਸਿੰਘ ਜੀ ਮੰਡ ਬੈਠੇ ਨੇ, ਇਹਨਾਂ ਦੇ ਬੈਠਣ ਦਾ ਕੋਈ ਫਾਇਦਾ ਨਹੀਂ। ਜੇ ਤੁਸੀਂ ਮੋਢੇ ਨਾਲ ਮੋਢਾ ਜੋੜੋਗੇ, ਇਹਨਾਂ ਨੂੰ ਸਾਥ ਦਿਓਗੇ, ਆਪਣੇ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ ਦਿਓ, ਆਪਣੇ ਪੈਸੇ 50-50 ਰੁਪਏ ਅਸੀਂ ਇਕੱਠੇ ਕਰੋ, ਇੱਕ ਪਿੰਡ ਦੇ ਵਿੱਚੋਂ ਕਿੰਨੇ ਬਣਦੇ ਨੇ। ਜਿਹੜਾ ਤੁਸੀਂ ਕਹਿੰਦੇ ਹੋ ਉਸ ਬੰਦੇ ਨੂੰ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾਉਣਾ, ਜਿਹਦੇ ਕੋਲ 100 ਕਿੱਲਾ ਹੋਵੇ ਤੇ ਹਰ ਰੋਜ਼ ਸ਼ਾਮ ਨੂੰ ਸ਼ਰਾਬ ਪੀਂਦਾ ਹੋਵੇ, ਤੁਹਾਡੇ ਅੰਦਰ ਇਹ ਉਹਨੂੰ ਸ਼੍ਰੋਮਣੀ ਕਮੇਟੀ ਦਾ ਮੈਂਬਰ ਖੜਾ ਕੀਤਾ ਜਾਂਦਾ ਜਿਹੜਾ ਸ਼ਰਾਬਾਂ ਪੀਂਦਾ, ਜਿਹਨੂੰ ਗੁਰੂ ਦਾ ਸਿਧਾਂਤ ਦਾ ਪਤਾ ਨਹੀਂ। ਪਿਆਰੇ ਖਾਲਸਾ ਜੀ, ਆ ਗੁਰੂ ਦੇ ਸਿੱਖੋ, ਆਪਣੇ 50-50 ਰੁਪਏ ਇਕੱਠੇ ਕਰਕੇ ਪਿੰਡ ਦੇ ਇਸ ਤਰ੍ਹਾਂ ਕਮੇਟੀਆਂ ਬਣਾ ਕੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਉਹਨਾਂ ਸਿਧਾਂਤਕ ਗੁਰਸਿੱਖਾਂ ਨੂੰ ਸ਼੍ਰੋਮਣੀ ਕਮੇਟੀ ਦੀਆਂ ਕੁਰਸੀਆਂ ਤੇ ਬਿਠਾਓ, ਫਿਰ ਤੁਹਾਡਾ ਜਿਹੜਾ ਹੈ ਪੰਥ ਚੜ੍ਹਦੀ ਕਲਾ ਦੇ ਵਿੱਚ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ।